ਇਹ ਗੱਲ ਵਾਲੀ ਇਹ ਕੀ ਮਾਮਲਾ ਜੀ ਇਹਨਾਂ ਦਾ? ਇਹ ਗੱਲਵਾਲੀ ਦੇ ਨਾਲ ਇੱਕ ਪਿੰਡ ਖੁੱਲੀਆਂ ਜੀ, ਉੱਥੇ ਕੱਲ੍ਹ ਦੋ ਪਾਰਟੀਆਂ ਦਾ ਆਪਸੀ ਦੇ ਵਿੱਚ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਮਿੱਟੀ ਪੁੱਟਣ ਤੋਂ ਤਕਰਾਰ ਹੋਇਆ ਸੀ। ਇਹਦੇ ਵਿੱਚ ਆਪਸ ਵਿੱਚ ਉਲਝ ਪਏ ਅਤੇ ਇੱਕ ਦੂਸਰੇ ਨੂੰ ਇਹਨਾਂ ਨੇ ਜਿਹੜੀਆਂ ਉਹ ਸੱਟਾਂ ਮਾਰੀਆਂ, ਅਤੇ ਬਾਅਦ ਵਿੱਚ ਜਦੋਂ ਮਜੀਠਾ ਹਸਪਤਾਲ ਇਲਾਜ ਕਰਾਉਣ ਲਿਆਏ ਤਾਂ ਉੱਥੇ ਫਿਰ ਆਪਸ ਵਿੱਚ ਲੜ ਪਏ। ਸਰ ਇਹ ਕੋਈ ਥਾਣੇ ਤਲਾਹ ਆਉਣ 'ਤੇ ਉੱਥੇ ਪੁਲਿਸ ਭੇਜੀ ਸੀ, ਜਿਹਨਾਂ ਨੇ ਇਹਨਾਂ ਨੂੰ ਖੰਡਾਇਆ ਅਤੇ ਡਾਕਟਰਾਂ ਨੇ ਕੁਛ ਦਾ ਇਲਾਜ ਉੱਥੇ ਕੀਤਾ ਅਤੇ ਕੁਛ ਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ। ਅਸੀਂ ਦੋਨਾਂ ਪਾਰਟੀਆਂ ਦੇ ਬਿਆਨ ਹਾਸਲ ਕਰ ਰਹੇ ਹਾਂ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਜਿਹੜੀ ਅਸੀਂ ਕਰ ਰਹੇ ਹਾਂ। ਸਰ ਪਾਰਟੀ ਭਾਜੀ ਦਾ ਵੀ ਸਰ ਕੋਈ ਦੱਸਣ ਡੇ ਕਿ ਮਤਲਬ ਕੋਈ ਆ ਵੋਟਾਂ ਦਾ ਵਾਟਾਂ ਦਾ ਵੀ ਚੱਕਰ ਹੈਗਾ? ਨਹੀਂ, ਵੋਟਾਂ ਦੇ ਵਿੱਚ ਕੋਈ ਮਸਲਾ ਨਹੀਂ, ਨਾ ਹੀ ਕੋਈ ਵੋਟਾਂ ਵਾਲੀ ਗੱਲ ਤੋਂ ਲੜਾਈ ਹੋਈ ਆ। ਬਿਲਕੁਲ ਵੋਟਾਂ ਵਾਲੇ ਦਿਨ ਪਿੰਡ ਵਿੱਚ ਅਮਨ ਸ਼ਾਂਤੀ ਰਹੀ ਆ। ਠੀਕ ਹੈ, ਇਹ ਸਿਰਫ ਲੋਕਾਂ ਦੀ ਆਪਸੀ ਦੀ ਲੜਾਈ ਝਗੜਾਈ ਆ ਜਿਹਨੂੰ ਤੁਹਾਡੇ ਵਜੋਂ ਦਾ ਨਾਂ ਦਿੱਤਾ ਜਾ ਰਿਹਾ, ਇੱਕ ਧਿਰ ਆਪਣੇ ਆਪ ਨੂੰ ਅਕਾਲੀ ਅਖਬਾਰ ਇਹ ਕਾਂਗਰਸ ਅਖਬਾਰ ਰਹੀ ਆ, ਪਰ ਇਹਦੇ ਵਿੱਚ ਰਾਜਸੀ ਦਖਲਦਾਰੀ ਕਿਸੇ ਧਿਰ ਵਜੋਂ ਕੋਈ। ਸਰ ਜਿਹੜੀ ਤੁਸੀਂ ਮੁੱਢਲੀ ਤੁਸੀਂ ਛਾਣਬੀਣ ਕੀਤੀ ਉਹ 'ਚ ਤੁਹਾਨੂੰ ਕੀ ਸਮਝ ਲੱਗੀ ਆ ਵੀ ਇਹ ਜਿਹੜਾ ਝਗੜਾ ਵਾ ਉਹਦੀ ਅਸਲ ਵਜ੍ਹਾ ਕੀ ਰਹੀ ਆ ਤੁਹਾਨੂੰ ਲੱਗਾ? ਅਸਲ ਵਜ੍ਹਾ ਕੋਈ ਨਹੀਂ, ਕੋਈ ਇੱਕ ਬੰਦਾ ਪਿੰਡ ਨੂੰ ਜਾ ਰਿਹਾ ਸੀ ਆਪਣੀ ਦੁਕਾਨ ਬੰਦ ਕਰਕੇ, ਦੂਸਰੀ ਧਿਰ ਦੇ ਬੰਦੇ ਨੂੰ ਉਹਨੇ ਕਿਹਾ ਸਾਡੀ ਜ਼ਮੀਨ ਵਿੱਚ ਮਿੱਟੀ ਕਿਉਂ ਪੁੱਟ ਰਹੇ ਹੋ। ਇਸ ਗੱਲ 'ਤੇ ਉਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ ਆ, ਉੱਥੇ ਦੋਨਾਂ ਧਿਰਾਂ ਦੇ ਲੋਕ ਇਕੱਠੇ ਹੋ ਗਏ ਅਤੇ ਆਪਸ ਵਿੱਚ ਉਲਝ ਪਏ। ਠੀਕ ਹੈ ਸਰ, ਅਤੇ ਇਹਦੇ 'ਚ ਹੁਣ ਕਾਰਵਾਈ ਕੀ ਕੀਤੀ ਆ? ਇਹਦੇ ਵਿੱਚ ਕੋਈ ਮਤਲਬ ਤੁਸੀਂ ਦਰਜ ਕੀਤਾ ਕੋਈ ਕਾਰਵਾਈ? ਅਸੀਂ ਦੋਨਾਂ ਧਿਰਾਂ ਦੇ ਬਿਆਨ ਹਾਸਲ ਕਰਕੇ ਜੋ ਵੀ ਸਾਡੀ ਕਲਾ ਦੇ ਮੁਤਾਬਕ ਉਹਨਾਂ ਦੇ ਬਿਆਨਾਂ ਮੁਤਾਬਕ ਹੈਗੀ ਆ ਕਾਰਵਾਈ ਕਰ ਰਹੇ। ਸਰ ਉਹ ਕਹਿੰਦੇ ਕਿ ਸਾਡੇ ਘਰ ਆਣ ਕੇ ਬੰਦੇ ਵੱਡੇ ਆ ਜੀ, ਸਰ ਉਹ ਜਿਹੜੇ ਬੰਦੇ ਹੁਣ ਫਿਰ ਉਹਨਾਂ ਨੇ ਘਰ ਗਾੜੀ ਜਿਹੜਾ ਘਰ ਘੇੜਿਆ ਵਾ? ਨਹੀਂ ਜੀ, ਨਹੀਂ ਕੋਈ ਗੱਲ ਨਹੀਂ, ਇੱਦਾਂ ਦੀ ਘਰ ਨਹੀਂ ਮਾਰੇ, ਰਸਤੇ ਵਿੱਚ ਝਗੜਾ ਹੋਇਆ ਸੀਗਾ ਅਤੇ ਬਾਅਦ ਵਿੱਚ ਹਸਪਤਾਲ ਵਿੱਚ ਝਗੜਾ ਹੋਇਆ। ਅਮਰਨਾਥ? ਕੀ ਨਾਮ ਜੀ? ਅਮਰਨਾਥ। ਝਗੜਾ ਕਿਹੜੀ ਗੱਲ ਦਾ? ਝਗੜਾ ਜੀ, ਦਰਜੀ ਮੁੰਡਾ ਸਾਡਾ ਜਾਂਦਾ 7:30 ਕੁ ਵਜੇ ਘਰ ਚੱਲਿਆ ਅਤੇ ਆਪਣੇ ਬੂਹੇ ਅੱਗੇ ਜਾ ਘੇਰ ਕੇ ਉਹਨੂੰ ਚਪੇੜਾ ਚਪੇੜਾ ਮਾਰੀਆਂ, ਦੋ ਚਾਰ ਗਲ ਗੁਲਾ ਕੱਢਣ ਡਿਆ ਪਿਆ। ਉਹ ਫੋਨ ਕਰਕੇ ਉਹਨੇ ਸੱਦਿਆ ਮੁੜ ਕੇ, ਸਾਡੇ ਮੁੜ ਕੇ ਭਰਾ ਹੋਰਾਂ ਆਏ ਅਤੇ ਉਹ ਫਿਰ ਇਹਨਾਂ ਕਿਰਪਾਲ ਚਲਾ ਤੇ ਕਿਤੇ ਦਾਤਰ ਚਲਾ ਤੇ ਉਹਨਾਂ ਤਿੰਨ ਬੰਦੇ ਨੂੰ ਫੱਟਰ ਕਰਤੇ ਆ। ਕਿੰਨੇ ਚਲਾਈ ਕਿਰਪਾਲ, ਕਿਉਂ ਚਲਾਈ? ਚਲਾਈ ਜੀ, ਹੁਣ ਲਾਲੇ ਤਾਂ ਹੁਣ ਆਪ ਹੀ ਗਾਲ ਕੱਢੇ ਤੇ ਲਾਲੇ ਆਪ ਹੀ ਵਾਰ ਕਰਦਾ। ਹਾਂਜੀ, ਝਗੜੇ ਦਾ ਕਾਰਨ ਕੀ ਆ? ਝਗੜੇ ਦਾ ਕਾਰਨ ਜੀ, ਪਿਛਲੇ ਸਾਲ ਤੇ ਝਗੜਾ ਹੋਇਆ ਸੀ ਸਾਡੇ, ਸਾਲ ਹੀ ਹੋ ਗਿਆ। ਉਹ ਕਿਹੜੀ ਗੱਲ ਹੋਇਆ? ਉਹ ਇਸੇ ਗੱਲੋਂ ਹੋਇਆ ਸੀ ਜੀ। ਕਿਹੜੀ ਗੱਲੋਂ? ਪਾਰਟੀ ਦਾ ਤੇ ਲਿੰਕ ਹੈਗਾ ਜੀ, ਪਾਰਟੀ ਦਾ ਤੇ ਸਾਡੀ ਅਕਾਲੀ ਪਾਰਟੀ ਆ ਤੇ ਉਹਨਾਂ ਦੀ ਕਾਂਗਰਸ ਪਾਰਟੀ ਚੋ। ਹਾਂਜੀ, ਹੁਣ ਅਸੀਂ ਉਹਨੂੰ 2 ਸਾਲ ਅਸੀਂ ਸਰਪੰਚ ਬੁਲਾਉਂਦੇ ਰਹੇ ਆ, ਹੁਣ ਉਹ ਬਣਦਾ ਰਹੇ ਤੇ ਉਹ ਸਾਡੇ ਨਾਲ ਸਾਡੇ ਪੰਗੇ ਲੈਂਦਾ ਰਹੇਦਾ, ਕਦੇ ਕਿਸੇ ਗੱਲੋਂ ਕਦੇ ਕਿਸੇ ਗੱਲੋਂ। ਹਾਂਜੀ, ਰਾਤੀ ਫਿਰ ਇਹਦਾ ਸਾਨੂੰ ਉੱਥੇ ਹਸਪਿਟਲ ਤੋਂ ਸਾਨੂੰ ਕਹਿੰਦੇ ਕਿ ਬਾਹਰ ਨਿਕਲੋ, ਬਾਹਰ ਅਸੀਂ ਗਏ ਸੀ ਉਹਨਾਂ ਨੂੰ ਪਰਚਾ ਪੁਰਚਾ ਬਣਾਉਣ ਡਏ ਸੀ, ਮੁੜ ਕੇ ਉਹਦਾ ਮੁਲਾਜ਼ਮਾਂ ਨੇ ਆਖਿਆ ਤੁਸੀਂ ਬਾਹਰ ਨਿਕਲੋ ਸਾਰੇ, ਅਸੀਂ ਤੁਰ ਪਏ। ਮੈਂ ਕਿਹਾ ਚਲੋ ਜੀ, ਅਸੀਂ ਬਾਹਰ ਹੋ ਜਾਂਦੇ ਹਾਂ ਅਤੇ ਅਸੀਂ ਅਜੇ ਥੋੜ੍ਹਾ ਵਿਹੜੇ 'ਚ ਰਹੇ ਹਾਂ ਜਿੱਦਾਂ ਹਸਪਿਟਲ 'ਚ, ਅਤੇ ਨਾ ਫਿਰ ਮਗਰੋਂ ਬਾਹਰ ਮੁੰਡੇ ਨਾਲ ਖਲੋਤੇ ਸੀ 20-22 ਮੁੰਡੇ, ਕਿਸੇ ਕੋਲ ਟੱਕੂਆ ਹੈਗਾ, ਕਿਸੇ ਕੋਲ ਦਾਤਰ ਹੈਗਾ ਸੀ, ਕਿਸੇ ਕੋਲ ਕੋ ਹੈਗਾ ਸੀ, ਨਾ ਸਾਡੇ ਤੋਂ ਫਿਰ ਉੱਥੇ ਹੀ ਬਾਹਰ ਕਰਤਾ। ਵੋਟਾਂ ਵੋਟਾਂ ਲੱਗਣ ਵੀ ਹੋਈ ਨਹੀਂ? ਵੋਟ ਚਲੋ ਪੈ ਗਏ ਜੀ, ਵੋਟ ਦਾ ਗੁੱਸਾ ਇੰਨਾ ਫਿਰ ਹੁਣ ਸਾਡੇ ਨਾਲ ਕੱਟਣ ਡਏ ਆ। ਹਾਂਜੀ, ਵੋਟਾਂ ਨਾ ਪਾਉਣ ਕਰਕੇ ਰੰਜਿਸ਼ ਕੱਟੀ ਉਹਨਾਂ ਨੇ? ਹਾਂ, ਵੋਟਾਂ ਨਾ ਪਾਉਣ ਕਰਕੇ ਜੀ। ਅੱਛਾ, ਹਾਂਜੀ, ਕੌਣ ਹੈਗਾ ਸੀ ਘਾਟੀ ਲੜਾਈ 'ਚ? ਲੜਾਈ 'ਚ ਇਹਦਾ ਉਹ ਮਨੋਰ, ਉਹਦਾ ਮੁੰਡਾ, ਉਹਦੇ ਘਰ ਦੇ, ਉਹਦੇ ਭਣੇਵੇਂ। ਕਿੰਨੇ ਜਾਣੇ ਸੀ ਟੋਟਲ?
ਟੋਟਲ 8 10 ਜੀ ਘਰ ਦੇ ਆ ਗਏ ਸੀ ਤੇ 12 14 ਮੁੰਡੇ ਬਾਹਰ ਦੇ ਬੰਦੇ ਸੱਦਿਆ ਸੀ। ਹਥਿਆਰ ਕਿਹੜੇ ਸੀ ਉਹਨਾਂ ਕੋਲ? ਹਥਿਆਰ ਦਾਤਰ ਸੀ ਛੋਟੇ ਸੀ। ਹਾਂਜੀ ਜਾਨੋਂ ਮਾਰਨ ਵਾਲੀ ਗੱਲ ਹੋਈ ਤੇ ਪੁਲਿਸ ਨੇ ਫਿਰ ਥਾਣੇ ਉਹਨਾਂ ਫੋਨ ਕੀਤਾ ਦਵਾ ਦਵ ਤੋਂ ਦੂਜੇ ਫਿਰ ਭੱਜੋ ਲੱਠੀ ਕੀਤੀ 15-20 ਜਿਹੜੇ ਆਏ ਤੇ ਫਿਰ ਉਹ ਸਾਡੀ ਕਿੰਨੇ ਬੰਦੇ ਜ਼ਖਮੀ ਆਏ ਜੀ? ਸਾਡੇ ਹੁਣ ਜੀ 5 ਮੰਗ ਤੇ ਸਾਨੂੰ ਇਹੋ ਹੀ ਆ ਜੀ ਇਨਸਾਫ ਤੇ ਹੋਣਾ ਚਾਹੀਦਾ। ਹਾਂਜੀ ਇਨਸਾਫ ਇਹੋ ਕਿ ਹੁਣ ਥੋੜਾ ਜਿਹਾ ਰੋਜ਼ ਹੈਗਾ ਸਾਨੂੰ ਸਾਡੇ ਤੋਂ ਬਾਹਰ ਕਰੀ ਜਾਣ ਮਾਰੀ ਜਾਣ। ਹਾਂਜੀ ਅੱਗੇ ਤੋਂ ਵੀ ਜਾਣ ਤੋਂ ਖਤਰਾ? ਆਹੋ ਤੇ ਖਤਰਾ ਹੀ ਆ ਜੀ, ਜੇ ਇੰਨਾ ਇੰਨਾ ਕਰ ਸਕਦੇ ਤੇ ਗਾਹ ਵੀ ਕਰ ਸਕਦੇ। ਹਾਂਜੀ ਹਾਂਜੀ।